जी किदा सारे उम्मीद करदा सारे वधिया होवे। सो अज बड़े दिनों बाद ब्लॉग लगे बनाउण, इंडिया आके पहला ब्लॉग है साडा। सो वह भी साडे भरा दा विआह, एक तुसीं जाणदे होणे अपने पुराने ब्लॉग च भी है विशाल सैणी मुंडा हरियाणे तो। सो अज चले आ विआह वेखण उहदा हरियाणे, साडे तो काफ़ी 350 किलोमीटर दूर आ। सो नाल चले आ साडे गगन मान साहब, तुहानूं कराउणे दर्शन वाले गगन मान साहब दे अपने, ते नाले तुहानू अपनी जर्नी विखाउने अज दी, ते नाले विखाउने तुहानू विआह। सो बाकी सवेर दे वजे आ 3, ते पहला करना आपां मान साहब नू पिक। ते मान साहब दा पिंड आ मानावाल, अपने अमृतसर दे लागे, बिल्कुल अमृतसर दे लागे। सो हैगा सानू 70 किलोमीटर, 1.5 घंटे दा रस्ता वा। जे ट्रैफिक होण ते मनेर दा टाइम आ, ट्रैफिक होणी नहीं, घंटे सवा घंटे च पहुँच जाणा। सो पहला करदे उहनू पिक, फिर अगे की प्रोग्रैस तुहानू बाद च दसदे आ। हरियाणे का रस्ता भी साढ़े तो 5.5 घंटे जी, इतों सीधा डायरैक्ट जाइए साढ़े घर तो। हूँ मान साहब का घर जोड़ा वह है नैशनल हाईवे 1 से, सो सीधा हरियाणे जाता है। सो उतों देखो सू कि टाइम लगता, 4.5 घंटे घट्टो घट लगन, 1.25 घंटा वो घर का ला लो मान साहब जी का, तो अगे 4-4.5 घंटे होर हरियाणे तक दे। सो विखाने तुम सफ़र आगा जी बटाला शहर, तो दिने इतों कोई लंघ नहीं सकता, तो हूँ वेख लो खाली पिया बिलकुल सुनसान रस्ते खाली। तो दिने इतने बटाले ही अमृतसर में जाना हो, तो बटाले ही 30-40 मिनट लग जाते घट्टो घट। मैं पहुँच गया जी अमृतसर, इतने नाल ही जो गोल्डन गेट आ वो आ। सो मैं इतों मुड़ना लैफ्ट माना वाले इधर, मान साहब नूं बिठा लिया आपां नाल। मान साहब का बैग टैची पूरा पैक करके आए घरों। सो पहला कहते चाह पी लीए, आ जाओ आ जाओ मान साहब आ जाओ, चाह छक लीए। बाकी ये भी आप भुल गए, वीडियो बनानी भुल गए असल जो मान साहब ने चढ़ाया, हूँ आ गए रस्ते च बनाई है। आहो लेट हो गए, जल्दी जल्दी जा गए, हूँ अं आ गए जलंधर लागे। सो मान साहब कहते सुस्ती पैन दी चाह छकनी है। लो सर आप पी ली हूँ चाह, सूरज चढ़ गया अपना, वधिया दिन लग चुका वा। वैसे दादे दे अज मीह ही, पर मीह दे कोई चांस नहीं लग रहे मान साहब, क्यों? हाँ जी हाँ जी, वो तो है, वो पंजाब च पिछे पिछे रह गए अपने। हाँ आप पंजाब तो बाहर निकल आए हूँ। सो रोड बिलकुल साफ वधिया, विशाल सैनी साहब का फोन आ गया करी भी कितने पहुंच गए, चाह रख दी इन्हें भी, जल्द पहुंच रहे आप विशाल सैनी को। ਬਾਕੀ ਦਿਖਾਉਂਦੇ ਮੌਕਾ ਤੁਹਾਨੂੰ ਜਾ ਕੇ ਨਾਲ ਆਪਣੇ ਮਾਨ ਸਾਹਿਬ, ਮਾਨ ਸਾਹਿਬ ਦਰਸ਼ਨ ਕਰਾਓ ਨਾ ਆਪਣੇ, ਕੈਮਰਾ ਘੁਮਾਓ ਆਪਣੇ ਵੱਲ, ਆਪਾਂ ਵੀ ਆ ਗਏ ਨਾਲ ਇਕੱਠੇ ਭਰਾ ਭਰਾ। ਰੋਡ ਬਹੁਤ ਵਧੀਆ ਵਾ ਆਪਣਾ ਵਾਲਾ, ਹੈ ਨਾ ਲੁਧਿਆਣੇ ਵਾਲਾ, ਰੋਡ ਤੇ ਡਰਾਈਵਰੀ ਕਰਨਾ ਹੀ ਮਜ਼ਾ ਆਉਂਦਾ ਹੈ ਨਾ ਇਹਦਾ। ਆਪਣੀ ਗੱਡੀ ਦਾ ਨਹੀਂ ਪ੍ਰਦੂਸ਼ਣ ਵਾਲਾ ਸਰਟੀਫਿਕੇਟ, ਜਿਹੜਾ ਪੋਲਿਊਸ਼ਨ ਸਰਟੀਫਿਕੇਟ ਹੁੰਦਾ, ਤੇ ਮਾਨ ਸਾਹਿਬ ਗਏ ਪਤਾ ਕਰਨ। ਕੀ ਬਣਿਆ ਮਾਨ ਸਾਹਿਬ? थोड़ा ही रह गया विशाल का घर, सो घंटे मेरे हिसाब नाल पहुंच जाइए। सो फाइनली मेन रोड तो उतर आए हैं, आ गया लोकल रोड यमुना नगर के। सो मसा ही बजे हैं वैसे नाके तो, नहीं तो दिहाड़ी पै चली अपना शगन तो उतने दिते चले ही जिता भी निकल के आए सानू पता है। नाके बड़े यार, अगली बार जो झंडा ला के आना किसानी वाला यार नगर शहर मेन हाईवे पर अपने ਸੇਮ ਆ
ਬਾਕੀ ਰਹਿ ਗਿਆ ਆਪਣਾ 30 ਕਿਲੋਮੀਟਰ ਚਲੋ ਪਹੁੰਚ ਕਰਦੇ ਹਾਂ ਫਿਰ ਪਹੁੰਚ ਕੇ ਅੱਗੇ ਆਪਾਂ ਆ ਵੇਖ ਲਓ ਵੀ ਬੰਦਾ ਆਪਣਾ ਵਿਆਹ ਵਾਲਾ ਮੁੰਡਾ ਸਾਹਮਣੇ ਖਲੋਤਾ ਗਲੀ 'ਚ ਕਹਿੰਦਾ ਵੀ ਗੱਡੀ ਲੈ ਆਓ ਗਾਂ ਹੀ ਤਿਆਰ ਜਿਹਾ ਵਾਕਿਆ ਆਪ ਨਹੀਂ ਹੋਇਆ ਟੈਂਟ 'ਚ ਵੜਦਾ ਚਾਰ ਦਾਬਦੇ ਜਾਂਦਾ ਭਰਾ ਕਿੱਥੇ ਦਾਬਦੇ ਡਰ ਲੱਗਦਾ ਭਰਾ ਸਾਨੂੰ ਵਿਸ਼ਾਲ ਵੱਲੋਂ ਚਾਹ ਦੀ ਸੇਵਾ ਨਾਲ ਪਤਾ ਨਹੀਂ ਖੋਆ ਲੱਗਦਾ ਨਾ ਹਾਂ ਵੀ ਵਿਆਹ ਵਾਲੇ ਮੁੰਡੇ ਕੀ ਸੰਦੇਸ਼ ਕੋਰੀ ਵਾਲੇ ਬੰਦਿਆਂ ਦੇ ਆਪਣੇ ਸਹੀ ਆ ਬੜੀਆ ਬੜੀਆ ਫਸਟ ਕਲਾਸ ਪ੍ਰੋਗਰਾਮ ਚੱਲ ਰਿਹਾ ਹਾਂ ਬਾਕੀ ਮਜ਼ੇ ਲਿਆਵਾਂਗੇ ਵੀ ਫੋਮ ਮਾ ਨਹੀਂ ਆਏ ਬੰਦੇ ਕਿਉਂ ਮਾਨ ਸਾਹਿਬ ਨਾ ਬਾਕੀ ਵਿਆਹ ਦੀਆਂ ਮੁਬਾਰਕਾਂ ਭਰਾ ਨੂੰ ਬਹੁਤ ਬਹੁਤ ਲੋਕੀ ਚੇਂਜ ਕਰ ਲਈ ਇੰਡੀਆ ਆ ਕੇ ਲਾਗੋਂ ਵੇਖੋ ਤੁਸੀਂ ਪੂਰਾ ਪਰਮੀਸ਼ ਵਰਮਾ ਬਣਿਆ ਵੀਰ ਇਹ ਬਾਕੀ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਪਤਾ ਵੀ ਸੇਵਾ ਲਾਈ ਸੀ ਵਿਸ਼ਾਲ ਵੀਰ ਨੇ ਤੇ ਲੈ ਵਿਸ਼ਾਲ ਵੀਰ ਮਾਨ ਸਾਹਿਬ ਉਹ ਪੇਟੀ ਰੱਖਤੀ ਉਹਨੇ ਉੱਥੇ ਕੱਢ ਕੇ ਤੇ ਲੈਣ ਆਏ ਆਪਾਂ ਤੇ ਵੀਰ ਹੁਣੀ ਡਏ ਆ ਸੇਵਾ ਨਿਭਾਉਣ ਡਏ ਬਾਕੀ ਆਪਾਂ ਇਹ ਇਸੇ ਕੰਮ ਲਈ ਸਪੈਸ਼ਲ ਵੀ ਵੀਰ ਨੇ ਵਿਸ਼ਾਲ ਨੇ ਮਾਨ ਸਾਹਿਬ ਆਪਣੀ ਸੇਵਾ ਲਈ ਸੀ ਇਸੇ ਕੰਮ ਦੀ ਹਾਂਜੀ ਉਹ ਤਾਂ ਹੈਗਾ ਕਹਿੰਦਾ ਹੈ ਵੀ ਜਿੰਨੇ ਕਿ ਡਿਊਟੀ ਸਾਡੀ ਲਾਈ ਆ ਹਾਂ ਨਿਭਾਵਾਂਗੇ ਜ਼ਰੂਰ ਇਹ ਵੀ ਦੂਰੋਂ ਆਏ ਆ ਫਰਜ਼ ਬਣਦਾ ਸਾਡਾ ਹਾਂ ਬਾਕੀ ਆ ਜੇ ਜਮਨਾ ਨਗਰ ਸ਼ਹਿਰ ਆਪਣੇ ਸ਼ਹਿਰ ਜਮਨਾ ਨਗਰ ਦੇ ਬਾਬਾ ਜੀ ਬਾਬਾ ਮਨਮੀਤ ਸਿੰਘ ਜੀ ਵੇਖੋ ਆਪਣਾ ਸ਼ਹਿਰ ਕਰੋ ਚੇਤੇ ਲੱਕੀ ਮਕੈਨੀਕਲ ਪੁਆਇੰਟ ਇੱਧਰ ਤੁਹਾਡਾ ਇੰਡੀਅਨ ਆਇਲ ਚਿਕਨ ਵਾਲੇ ਵੀ ਹੈਗੇ ਬਾਬੇ ਦਾ ਸਾਹਿਬ ਚਿਕਨ ਵਾਲਾ ਕਿਹੜਾ ਹਾਂ ਕਿਸਾਨ ਚਿਕਨ ਚਿਕਨ ਸੈਂਟਰ ਹੈ ਪੂਰਾ ਵਧੀਆ ਸ਼ਹਿਰ ਬਾਬਾ ਜੀ ਤੁਹਾਡਾ ਬਸ ਰਾਹ ਬਣਨ ਵਾਲਾ ਥੋੜ੍ਹਾ ਜਿਹਾ ਬਣਾਉਣ ਕਰੋ ਕਿਰਪਾ ਹਾਂ ਮਾਨ ਸਾਹਿਬ ਖਾਓ ਇੱਧਰ ਆਪਣਾ ਸਟਾਕ ਲੈ ਚੱਕ ਇਹ ਆਪਾਂ ਸਟਾਕ ਇੰਚਾਰਜ ਵੀ ਆਪਾਂ ਹੀ ਆ ਸਟਾਕ ਦੇ ਇੱਕ ਆ ਵੀਰ ਆਪਣੇ ਨੇ ਆਪਣੇ ਗੁਰਦਾਸਪੁਰ ਜ਼ਿਲ੍ਹੇ ਤੋਂ ਹੀ ਆ ਆਪਾਂ ਨੂੰ ਇੱਥੇ ਮਿਲੇ ਆ ਇਹ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਬਾਈ ਇੱਥੇ ਹਰਿਆਣੇ 20-25 ਸਾਲ ਹੋ ਗਏ ਇੱਥੇ ਹਰਿਆਣੇ ਛਿਪ ਗਏ ਪਰ ਬੋਲੀ ਬਾਈ ਜੀ ਉਹਨਾਂ ਦੀ ਆਪਣੇ ਵਰਗੀ ਆ ਆਪਾਂ ਮਾਝੇ ਵਾਲੀ ਹੈ ਨਾ ਮਾਝੇ ਵਾਲੀ ਬੋਲੀ ਆ ਤੇ ਇਹ ਪੱਡੇ ਤੇਰੇ ਪਿੰਡ ਲੱਗੇ ਤੇ ਆ ਬਾਈ ਹੋਣੀ ਨਾ ਦਕੋਏ ਦੇ ਆਪਣੇ ਨਾਲ ਮੁੰਡਾ ਇੱਕ ਉੱਥੇ ਸਾਡੇ ਕੋਰੀਆ ਪੱਡਾ ਪਿੰਡ ਲੱਗੇ ਇਨੋ ਕੋਟ ਪਿੰਡ ਦੇ ਇਨੋ ਕੋਟ ਤੁਹਾਡੇ ਘੁੰਮਾਣਾ ਲੱਗੇ ਜੇ ਹਾਂਜੀ ਉੱਥੇ ਦਾ ਮੁੰਡਾ ਕੰਬੈਨਾ ਵਾਲੇ ਹਾਂ ਮਾਨ ਸਾਹਿਬ ਤੁਸੀਂ ਦੋ ਨੇ ਇੰਟਰੋਡਕਸ਼ਨ ਪੱਡਾ ਸਾਹਿਬ ਦੀ ਆਹ ਆਪਣਾ ਅੱਜ ਦੀ ਲੋਕੇਸ਼ਨ ਆ ਬਾਕੀ ਆ ਵੀਰ ਹੋਣੀ ਆਪਣੇ ਯੁਵਰਾਜ ਸਿੰਘ ਵੀਰ ਆਪਣੇ ਗਵਾਂਢੀ ਆ ਵਿਸ਼ਾਲ ਦੇ ਨਾ ਚਾਈਲਡਹੁੱਡ ਫਰੈਂਡ ਆ ਹਨਾ ਚਾਈਲਡਹੁੱਡ ਫਰੈਂਡ ਜੇ ਨਾ ਚਾਈਲਡਹੁੱਡ ਵੀਰ ਡਏ ਘੁਮਾਉਣ ਆਪਣਾ ਸ਼ਹਿਰ ਯਮੁਨਾ ਨਗਰ ਤੇ ਆ ਵੀਰ ਨੇ ਨਾ ਇੱਕ ਬੜੀ ਘੈਂਟ ਚੀਜ਼ ਪਈ ਆ ਸੋ ਧੰਨਵਾਦ ਵੀਰ ਦਾ ਬਹੁਤ ਬਹੁਤ ਬਾਕੀ ਬਾਬਾ ਜੀ ਸ਼ਹਿਰ ਬਹੁਤ ਤੁਹਾਡਾ ਵਧੀਆ ਆ ਵੁੱਡਲੈਂਡ ਦਾ ਸ਼ੋਰੂਮ ਲੱਗ ਗਿਆ ਪੂਮਾ ਕਿਉਂ ਮਾਨ ਸਾਹਿਬ ਸਫ਼ਰ ਅਸੀਂ ਬਹੁਤ ਤੈਅ ਕਰਨਾ ਤਕਰੀਬਨ 3 ਕੁ ਵਜੇ ਆ ਸਵਾ ਕੁ 3 ਹੋ ਗਏ ਹਨਾ ਹਾਂ ਸੋ ਸਾਡਾ ਟੀਚਾ ਵੀ ਅਸੀਂ ਲੋਹੇ ਲੋਹੇ ਜਿਹੜਾ ਵਾ ਨਾ ਉਹ ਹਰਿਆਣਾ ਬਾਰਡਰ ਪਾਰ ਕਰ ਲਈਏ ਆਪਣਾ ਪੰਜਾਬ ਬਾਰਡਰ ਪਿੰਡ ਦਾ ਹਨਾ ਆਪਾਂ ਪੰਜਾਬ 'ਚ ਐਂਟਰ ਹੋ ਜਾਈਏ ਆਈ ਮੀਨ ਕਹਿਣ ਦਾ ਮਤਲਬ ਇਹ ਆ ਆਪਾਂ ਨੂੰ ਕੋਈ ਹਾਂ ਟੈਨਸ਼ਨ ਨਹੀਂ ਹੋਊਗੀ ਕਿਉਂਕਿ ਚੈੱਕ ਪੁਆਇੰਟ ਬੜੇ ਆ ਹਰਿਆਣੇ 'ਚ ਸੋ ਆਪਾਂ ਕਲੀਅਰ ਕਰਕੇ ਟਾਈਮ ਨਾਲ ਜਿਹੜਾ ਵਾ ਕਰਵਾਏ 2 ਦਿਨ ਐਂਟਰੀਆਂ ਹੁਣ ਦੇਖੋ ਵਾਪਸੀ ਤੇ ਕੀ ਬਣਦਾ ਪਰ ਆਪ ਸੋਚ ਰੱਖੇ ਚਲੋ ਮਿਲਦੇ ਫਿਰ ਅੱਗੇ ਜਾ ਕੇ ਬਾਕੀ ਮਾਨ ਸਾਹਿਬ ਕਹਿੰਦੇ ਵੀ ਰੈਸਟ ਚਾਹੀਦੀ ਥੋੜ੍ਹੀ ਜੀ ਰਸਤੇ ਵਿੱਚ ਮਾਨ ਸਾਹਿਬ ਹੁਣੀ ਥੱਕ ਗਏ ਸਫ਼ਰ ਕਰਕੇ ਇਸ ਲਈ ਰੁਕੇ ਹੋਏ ਹਾਂ ਹਾਈਵੇ 'ਤੇ ਆਪਾਂ ਪਹੁੰਚ ਗਏ ਹਾਂ ਰਾਜਪੁਰੇ ਤੋਂ ਥੋੜ੍ਹੀ ਜਿਹੀ ਪਿੱਛੇ
ਰੁਕਦੇ ਕਿਤੇ ਚਾਹ ਚੂ ਪੀਂਦੇ ਨਾਲੇ ਅੱਗੇ ਜਾ ਕੇ ਬਈ ਸਫ਼ਰ ਹੁਣ ਤੱਕ ਤੇ ਬਹੁਤ ਜ਼ਿਆਦਾ ਵਧੀਆ ਸੀ ਪਰ ਅੱਗੇ ਤੁਸੀਂ ਵੇਖ ਸਕਦੇ ਹੋ ਵੀ ਸਾਰਾ ਮਜ਼ਾ ਹੀ ਖਰਾਬ ਹੋ ਗਿਆ ਸਫ਼ਰ ਦਾ ਇਹ ਤਾਂ ਪੁੱਛ ਰਹੇ ਸੀ ਵੀ ਚਾਹ ਛਕੀਏ ਕਿਤੇ ਬਹਿ ਕੇ ਪਰ ਮਾਨ ਸਾਹਿਬ ਚਾਹ ਦਾ ਔਖਾ ਹੋ ਜਾਣਾ ਮੈਨੂੰ ਲੱਗਦਾ ਰਸਤਾ ਜਾਮ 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 ਹੈ ਨਾ ਨਹੀਂ ਤੁਰਿਆ ਵੈਸੇ ਆਪਾਂ ਕਿੱਥੇ ਪਹੁੰਚ ਚੁੱਕੇ ਵੈਸੇ ਅਮਲੋ ਖੰਨੇ ਖੰਨੇ ਬਸ ਬਸ ਇਧਰੋਂ ਵੀ ਵੜੀ ਜਾਂਦੇ ਜੀ ਗੱਡੀਆਂ ਦੇਖ ਲਾਗਦੇ ਤੁਸੀਂ ਮਿਸ ਤੇ ਕਰਦੇ ਹੋ ਗਏ ਨਾ ਕੋਰੀ ਵਾਲਿਓ ਵੇਖੋ ਕੋਰੀ ਵਾਲਿਓ ਵੇਖੋ ਨਜ਼ਾਰੇ ਇਹ ਲੱਭਣੇ ਤੁਹਾਨੂੰ ਇੱਥੇ ਦੱਸੋ ਸੋ ਮਾਨ ਸਾਹਿਬ ਕਹਿੰਦੇ ਹੁਣ ਵੀ ਚਾਹ ਪੀਣੀ ਆ ਮਾਨ ਸਾਹਿਬ ਆ ਜਾਓ ਪੀਏ ਚਾਹ ਫਿਰ ਛਕੀਏ ਹੈ ਗਗਨ ਕੋਕਰੀ ਹੋਣੀ ਅੱਛਾ ਫੋਟੋਆਂ ਲਾਈਆਂ ਹੈ ਆਪਾਂ ਵੀ ਪੀਂਦੇ ਹਾਂ ਜਾ ਇੱਥੋਂ ਫਿਰ ਜੇ ਗਗਨ ਕੋਕਰੀ ਹੋਣੀ ਪੀ ਗਏ ਕਿਹੜੀ ਗੱਲ ਆ ਕਿਹੜਾ ਵਾ ਹਾਈਵੇ ਕਿੰਗ ਚਾਹ ਆ ਗਈ ਆਪਣੀ ਮਿੱਟੀ ਦੇ ਕੱਪਾਂ ਵਿੱਚ ਅਤੇ ਚਾਹ ਦਾ ਜ਼ਾਇਕਾ ਨਾਲ ਆਲੂ ਭੁਜੀਆ ਅਤੇ ਬਹੁਤ ਵਧੀਆ ਚਾਹ ਸਾਨੂੰ ਲੱਗ ਰਹੀ ਆ ਪੀਣ 'ਚ ਮਾਨ ਸਾਹਿਬ ਕੀ ਕਰੂ ਬੰਦਾ ਮਾਨ ਸਾਹਿਬ ਪਿੱਛੇ ਗੱਡੀਆਂ ਲਾ ਗਈ ਹੁਣ ਉਹ ਮਾਨ ਸਾਹਿਬ ਤਿਰਜਾ ਹੈਗਾ ਭਰਾ ਡਿੱਗੀ ਖੋਲਣੀ ਆ ਕੀ ਰੱਖਣਾ ਜੀ ਉਹ ਵੀਰ ਜੀ ਤਿਆਰੀ ਆਪਾਂ ਪੂਰੀ ਕਰਕੇ ਗਏ ਵਿਆਹ ਤੇ ਇੱਕ ਦੋ ਦਿਨ ਸਪੈਂਡ ਕਰਨ ਦੀ ਪਰ ਸੋਰੀ ਕੁਛ ਤਕਨੀਕੀ ਖਰਾਬੀ ਆਉਣ ਕਰਕੇ ਇਹਨੂੰ ਵਾਪਸ ਜਾਣਾ ਪਿਆ ਹਾਂ ਹੁਣ ਪਾਉਂਦੇ ਆਪਾਂ ਖੰਨੇ ਤੋਂ ਚੱਲੇ ਮਾਨ ਸਾਹਿਬ ਕਹਿੰਦੇ ਵੀ ਭੁੱਖ ਲੱਗ ਗਈ ਆ ਤੇ ਆਪਾਂ ਆਏ ਆ ਡਰਾਈਵ ਥਰੂ ਤੇ ਇੱਥੇ ਬੱਤੀ ਚਲ ਗਈ ਹੋ ਟੱਪ ਹੋ ਗਈ ਗੁਰੂਆ ਆ ਗਈ ਆ ਗਈ ਆ ਗਈ ਸਿੰਗਲ ਹੀ ਕਰ ਵਧੀਆ ਨਾ ਫਿਰ ਡਰਾਈਵ ਥਰੂ ਕਰਨਾ ਤੇ ਪੂਰਾ ਕਰੋ ਮੇਰੀ ਆ ਗਈ ਇਧਰ ਪਹਿਲੇ ਮੌਸਮ ਖਰਾਬ ਦੱਸ ਰਿਹਾ ਸੀ ਨਾ ਪਿੱਛੇ ਵਧੀਆ ਰਿਹਾ ਮੀਂਹ ਗੁਰੂਆ ਇਹ ਮੈਨੂੰ ਲੱਗਦਾ ਸਾਰੇ ਪੰਜਾਬ ਚ ਹੀ ਪਊਗਾ ਆਪਣੇ ਤੇ ਪੈ ਗਿਆ ਹਟ ਗਿਆ ਹੈ ਨਾ ਪੈ ਗਿਆ ਲੈ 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 ਸੇਵਾ ਵੱਲੋਂ ਜਸੜ ਸਮਾਨ ਲੈ ਦਾ ਮੇਨ ਜਿਹੜਾ ਤੋਂ ਕਿੰਨਾ ਕੁਝ ਦਿੱਤਾ ਇਹਨਾਂ ਨੇ ਲਓ ਜੀ ਚਲੋ ਆ ਗਿਆ ਸਾਡਾ ਰੱਖੋ ਲਓ ਜੀ ਗਲਾਸ ਆਪਾਂ ਟਕਾ ਦਿੱਤੇ ਚਲੋ ਜੀ ਮਿਹਰਬਾਨੀ ਜਨਾਬ ਚਲੋ ਜੀ ਤੇ ਪਾਰਕਿੰਗ ਦੇ ਲਾਈ ਖਾਨੇ ਨਾ ਹਾਂ ਹਾਂ ਸਾਈਡ ਤੇ ਲਾ ਲਓ ਗਗਨ ਹੈ ਕਲਾਰ ਨਾ ਲਈ ਅੱਛਾ ਇਹ ਕਿਹੜਾ ਆਪਣਾ ਵੈਜ ਉਹ ਤੇਰਾ ਭਲਾ ਜੋ ਗੱਲ ਹੋ ਚੱਲੀ ਕਿਹੜਾ ਆਪਣਾ ਉੱਪਰ ਵੈਜ ਬਾਅਦ ਚ ਖਾ ਲੈਂਦਾ ਆਪਣੇ ਦਰਸ਼ਕਾਂ ਨੂੰ ਆਪਾਂ ਦੱਸਣਾ ਚਾਹੁੰਦੇ ਹਾਂ ਵੀ ਮੀਂਹ ਬਹੁਤ ਜ਼ਿਆਦਾ ਤੇਜ਼ ਆ ਚੁੱਕਾ ਵਾ ਨਾਲ ਗੜੇ ਮਾਰੀ ਤੇ ਨਾਲ ਬਹੁਤ ਜ਼ਿਆਦਾ ਹਨੇਰੀ ਝੁੱਲ ਰਹੀ ਹੈ ਇੱਥੇ ਫਿਰ ਵੀ ਥੋੜ੍ਹੀ ਘੱਟ ਹੋਈ ਹੈ ਬਹੁਤ ਜ਼ਿਆਦਾ ਹਨੇਰੀ ਵਗ ਰਹੀ ਹੈ ਸੋ ਆਪਾਂ ਆ ਰਹੇ ਹਾਂ ਹੌਲੀ ਹੌਲੀ ਬਿਲਕੁਲ ਬਿਲਕੁਲ ਹੌਲੀ ਹੌਲੀ
ਤਾਂ ਗਗਨੇ ਵਾਕਿਆ ਓਏ ਤੇਰੇ ਤੇ ਘਰ ਦੇ ਵੀ ਨਹੀਂ ਲੈਣਾ ਮੁੰਡੇ ਤੈਨੂੰ ਕਹਿੰਦੇ ਰਹਿ ਜਿੱਥੇ ਗਿਆ ਤੂੰ ਹੁਣ ਆ ਗਏ ਆ ਗਏ ਨਹੀਂ ਹਲੇ ਮਾਨ ਸਾਹਿਬ ਨੂੰ ਉਤਾਰ ਦੇਣ ਲੱਗੇ ਹੁਣ ਆਪਾਂ ਪਹੁੰਚ ਗਏ ਅੰਮ੍ਰਿਤਸਰ ਵੱਡੇ ਮਾਨ ਸਾਹਿਬ ਲੈਣ ਆ ਰਹੇ ਤੇ ਵੀ ਦਾ ਔਖਾ ਮਾਨ ਸਾਹਿਬ ਨੇ ਜ਼ੋਰ ਪੂਰਾ ਲਾਇਆ ਵੀ ਰਾਤ ਰਹਿ ਪਾ ਪਰ ਮੈਂ ਕਿਹਾ ਮੈਂ ਚੱਲਦਾ ਹੌਲੀ ਹੌਲੀ ਜੀ ਤਾਂ ਬੜੀ ਭੈੜੀ ਜਿਹਾ ਕਿਸੜ ਦੀ ਬਹੁਤ ਜ਼ਿਆਦਾ ਤੇ ਬਾਕੀ ਫਾਦਰ ਸਾਹਿਬ ਆ ਰਹੇ ਨੇ ਵੇਖੋ ਹੁਣ ਬੁਲਟ ਤੇ ਆ ਰਹੇ ਜਾਂ ਨਹੀਂ ਗੱਡੀ ਤੇ ਗੱਡੀ ਤੇ ਆ ਰਹੇ ਆ ਬੁਲਟ ਤੇ ਫਿਰ ਲਫਾਫੇ ਨਹੀਂ ਲੱਭਣੇ ਨਾ ਇਹਨੇ ਪਾਉਣ ਨੂੰ ਆ ਗਿਆ ਕਿ ਚਲੋ ਠੀਕ ਹੈ ਮਾਨ ਸਾਹਿਬ ਓਕੇ ਓਕੇ ਜੀ ਓਕੇ ਓਕੇ ਮਿਲਦੇ ਆ ਠੀਕ ਹੈ ਜੀ बड़े चिर बाद बनाया व्लॉग अज कि लगा कमेंट करके जरूर दस्यो मिलते हैं अगले व्लॉग च।